ਦੇਖੋ ਅਸੀਂ ਸਾਰੇ ਬਹੁਤ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦੇ ਹਾਂ ਕਿ ਆਪਣੀ ਜ਼ਿੰਦਗੀ ਦੇ ਦੌਰਾਨ ਸਾਨੂੰ ਇਹ ਇਤਿਹਾਸ ਦੇਖਣ ਨੂੰ ਮਿਲ ਰਿਹਾ ਆ। ਬਹੁਤ ਵੱਡਾ ਮੌਕਾ ਆ ਦੋਹਾਂ ਹੀ ਦੇਸ਼ਾਂ ਦੇ ਦਰਮਿਆਨ ਉਹਨਾਂ ਦੇ ਸੰਬੰਧਾਂ ਦੇ ਮੁਤਲਕ ਅਤੇ ਜਿਹੜੀ ਧਾਰਮਿਕ ਭਾਵਨਾ ਆ ਸਿੱਖ ਜਗਤ ਦੀ ਉਹਦੇ ਸੰਬੰਧ ਵਿੱਚ ਇਸ ਲਾਂਘੇ ਨੂੰ ਖੋਲ੍ਹਣ ਵਾਸਤੇ ਬਹੁਤ ਲੰਬਾ ਸਮਾਂ ਅਰਦਾਸਾਂ ਕੀਤੀਆਂ ਗਈਆਂ, ਬੜੀ ਮੁਸ਼ੱਕਤ ਹੋਈ, ਬਹੁਤ ਵੱਡੀ ਸੇਵਾ ਹੋਈ। ਬਡਾਲਾ ਸਾਹਿਬ ਨੇ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਇਹਨੂੰ ਇੱਕ ਪੰਥ ਦਾ ਮਿਸ਼ਨ ਆਖਿਆ ਸੀ, ਇਹ ਪੰਥ ਦਾ ਮਿਸ਼ਨ ਆ, ਅਤੇ ਉਹਨਾਂ ਨੇ ਇਹ ਕਿਹਾ ਸੀ ਇੱਕ ਨਾ ਇੱਕ ਦਿਨ ਜ਼ਰੂਰ ਇਹ ਪੂਰਾ ਹੋਊਗਾ, ਸਮਾਂ ਜਿੰਨਾ ਮਰਜ਼ੀ ਲੱਗ ਜਾਵੇ। ਬੜੀ ਸਾਨੂੰ ਇਸ ਗੱਲ ਦੀ ਉਹਨਾਂ ਦੀ ਘਾਟ ਮਹਿਸੂਸ ਹੋ ਰਹੀ ਹੈ ਕਿ ਬਡਾਲਾ ਸਾਹਿਬ ਤਾਂ ਨਹੀਂ ਰਹੇ, ਲੇਕਿਨ ਉਹਨਾਂ ਦੇ ਜਾਣ ਤੋਂ ਬਾਅਦ ਬਹੁਤ ਜਲਦੀ ਇਹ ਲਾਂਘਾ ਖੁੱਲ੍ਹ ਗਿਆ ਜਾਂ ਖੁੱਲ੍ਹਣ ਜਾ ਰਿਹਾ। ਸੋ ਇਸ ਲਈ ਇਹ ਜਿਹੜੀ ਸਾਰੀ ਗੁਰਦੁਆਰਾ ਕਰਤਾਰਪੁਰ ਸਾਹਿਬ ਦਰਸ਼ਨ ਬਲਾਸ਼ੀ ਸੰਸਥਾ ਵੱਲੋਂ ਸੇਵਾ ਕੀਤੀ ਗਈ, ਜਿਸ ਸੇਵਾ ਨੂੰ ਮੱਦੇਨਜ਼ਰ ਰੱਖਦੇ ਹੋਏ ਦੋਹਾਂ ਸਰਕਾਰਾਂ ਨੇ ਇਹਦੇ 'ਤੇ ਵਿਚਾਰ ਕੀਤਾ। ਪਾਕਿਸਤਾਨ ਵੀ ਬਹੁਤ ਵਾਰੀ ਗਏ ਬਡਾਲਾ ਸਾਹਿਬ ਆਪਣੇ ਸਾਥੀਆਂ ਨਾਲ, ਆਪਣੀ ਸਰਕਾਰ ਦੇ ਨਾਲ, ਹਿੰਦੁਸਤਾਨ ਦੀ ਸਰਕਾਰ ਨਾਲ ਵੀ ਸਮੇਂ ਸਮੇਂ ਸਿਰ ਗੱਲ ਕੀਤੀ, ਅਤੇ ਉਹਨਾਂ ਨੇ ਸਾਰੇ ਆਪਣੇ ਸੰਗਤਾਂ ਦਾ ਸਹਿਯੋਗ ਲੈ ਕੇ ਇਸ ਇਸ਼ੂ ਨੂੰ ਇੰਟਰਨੈਸ਼ਨਲ ਲੈਵਲ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਸੀ। ਅਤੇ ਅੱਜ ਉਹ ਦਿਨ ਆ ਗਿਆ ਜਦਕਿ ਇਸ ਇਲਾਕੇ ਵਿੱਚ ਦੋਨਾਂ ਹੀ ਪੰਜਾਬਾਂ ਵਿੱਚ ਬਹੁਤ ਰੌਣਕਾਂ ਲੱਗੀਆਂ ਨੇ ਅਤੇ ਲੋਕ ਬਹੁਤ ਜ਼ਿਆਦਾ ਉਤਸੁਕ ਨੇ ਕਦੋਂ ਜਾ ਕੇ ਉੱਥੇ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰ ਸਕਣ। ਅਤੇ ਪਾਕਿਸਤਾਨ ਵਾਲੇ ਵੀ ਜਿਹੜੇ ਵੀਰ ਆ ਉਹ ਵੀ ਆਪਣੀ ਉਡੀਕ ਕਰ ਰਹੇ ਆ। ਅਸੀਂ ਇਹ ਵੀ ਕਹਿ ਸਕਦੇ ਹਾਂ ਕਿ ਇੱਕ ਨਾ ਇੱਕ ਦਿਨ ਇਹ ਦੋਹਾਂ ਦੇਸ਼ਾਂ ਦੇ ਜਿਹੜੇ ਹਾਲਾਤ ਨੇ ਉਹਨੂੰ ਸੁਖਾਵਾਂ ਬਣਾਉਣ ਵਾਸਤੇ, ਪੱਕੇ ਤੌਰ 'ਤੇ ਸ਼ਾਂਤੀ ਕਾਇਮ ਕਰਨ ਵਾਸਤੇ ਇੰਡੀਆ ਅਤੇ ਪਾਕਿਸਤਾਨ ਦੇ ਦਰਮਿਆਨ ਇਹ ਲਾਂਘਾ ਬਹੁਤ ਵੱਡਾ ਰੋਲ ਅਦਾ ਕਰੂਗਾ। ਸੋ ਇਸ ਲਈ ਬਹੁਤ ਸਾਨੂੰ ਖੁਸ਼ੀ ਹੈ, ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦੇ ਹਾਂ ਅਤੇ ਬਡਾਲਾ ਸਾਹਿਬ ਨੂੰ ਅੱਜ ਅਸੀਂ ਯਾਦ ਕਰ ਰਹੇ ਹਾਂ। ਅੱਜ ਲਾਂਘਾ ਖੁੱਲ੍ਹਣ ਤੋਂ ਪਹਿਲਾਂ ਅਖੀਰਲੀ ਅਰਦਾਸ ਆ ਕਰਕੇ ਅੱਜ ਮੱਸਿਆ ਅਖੀਰਲੀ ਆ, 9 ਤਰੀਕ ਨੂੰ ਲਾਂਘਾ ਖੁੱਲ੍ਹ ਜਾਣਾ। ਉਸ ਤੋਂ ਬਾਅਦ ਅਸੀਂ ਇੱਕ ਵਾਰ ਫਿਰ ਸ਼ੁਕਰਾਨੇ ਦਾ ਪ੍ਰੋਗਰਾਮ ਕਰਾਂਗੇ ਇੱਥੇ ਆ ਕੇ, ਸਾਰੀਆਂ ਸੰਗਤਾਂ ਦਾ, ਗੁਰੂ ਗ੍ਰੰਥ ਸਾਹਿਬ ਦਾ ਅਤੇ ਗੁਰੂ ਨਾਨਕ ਦੇਵ ਜੀ ਦਾ ਸ਼ੁਕਰਾਨਾ ਕਰਾਂਗੇ ਅਤੇ ਫਿਰ ਆਪਣੇ ਇਸ ਮਿਸ਼ਨ ਦੀ ਪੂਰਤੀ ਸਮਝਾਂਗੇ। ਸੋ ਸਾਰਿਆਂ ਦਾ, ਉਹਨਾਂ ਦੇ ਸਾਥੀਆਂ ਦਾ, ਬਡਾਲਾ ਸਾਹਿਬ ਦੇ ਸਾਰੀ ਸੰਸਥਾ ਦਾ, ਸਮੁੱਚੀ ਸਾਧ ਸੰਗਤ ਦਾ, ਸਾਰੀਆਂ ਵਿਦੇਸ਼ਾਂ 'ਚੋਂ ਜਿਹੜੀਆਂ ਗੁਰਦੁਆਰਾ ਸਾਹਿਬਾਨਾਂ ਦੀਆਂ ਪ੍ਰਬੰਧਕ ਕਮੇਟੀਆਂ ਨੇ ਅਤੇ ਸਾਰੇ ਪਾਰਟੀਆਂ ਦੇ ਲੀਡਰਾਂ ਦਾ, ਇਹਦੇ ਵਿੱਚ ਕੋਈ ਸਿਆਸਤ ਨਹੀਂ ਹੈ ਕਰਕੇ ਬਾਬੇ ਨਾਨਕ ਦਾ ਮਿਸ਼ਨ ਸੀਗਾ। ਬਾਬੇ ਨਾਨਕ ਨੇ ਇਸ ਧਰਤੀ ਦੇ ਪੈਰ ਪਾਏ, ਇਸ ਧਰਤੀ ਨੂੰ ਬਾਗ ਬਹਾਰਾਂ ਲੱਗੀਆਂ ਉਹਨਾਂ ਸਮਿਆਂ ਵਿੱਚ ਵੀ। ਸੋ ਸਭ ਨੇ ਇਸ ਨੂੰ ਸਿਆਸਤ ਤੋਂ ਉੱਪਰ ਉੱਠ ਕੇ ਲਿਆ ਹੈ ਅਤੇ ਸਾਰੀਆਂ ਪਾਰਟੀਆਂ ਦੇ ਲੀਡਰਾਂ ਦਾ, ਜਿਨ੍ਹਾਂ ਜਿਨ੍ਹਾਂ ਨੇ ਯੋਗਦਾਨ ਪਾਇਆ, ਦੋਨਾਂ ਸਰਕਾਰਾਂ ਦਾ, ਪ੍ਰਾਈਮ ਮਿਨਿਸਟਰ ਮੋਦੀ ਜੀ ਦਾ, ਆਪਣੇ ਜਿਹੜੇ ਸਾਬਕਾ ਮੁੱਖ ਮੰਤਰੀ ਨੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਬੀਬਾ ਹਰਸਿਮਰਤ ਕੌਰ ਬਾਦਲ, ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ, ਪ੍ਰਾਈਮ ਮਿਨਿਸਟਰ ਇਮਰਾਨ ਖਾਨ ਜੀ, ਸਾਰੀ ਦੋਹਾਂ ਦੇਸ਼ਾਂ ਦੀ ਲੀਡਰਸ਼ਿਪ ਦਾ, ਕਾਂਗਰਸ ਪਾਰਟੀ ਦੇ ਵੀ ਲੀਡਰ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ, ਨਵਜੋਤ ਸਿੰਘ ਸਿੱਧੂ, ਸਭ ਨੇ ਇਹ 'ਚ ਯੋਗਦਾਨ ਪਾਇਆ, ਸਾਰਿਆਂ ਦਾ ਯੋਗਦਾਨ ਕਬੂਲ ਆ, ਸਭ ਦਾ ਧੰਨਵਾਦ ਕਰਦੇ ਹਾਂ। ਰਾਜਨੀਤਿਕ ਪਾਰਟੀਆਂ ਵਿੱਚ ਕ੍ਰੈਡਿਟ ਵਾਰ ਲੱਗੀ ਹੋਈ ਆ, ਇਹਦੇ ਪਿੱਛੇ ਦੇਖੋ ਪੋਲੀਟਿਕਸ ਕਿਤੇ ਕਿਤੇ ਆਉਂਦੀ ਆ, ਪਰ ਜਦੋਂ ਜਿਹੜੀਆਂ ਰਾਜਨੀਤਿਕ ਪਾਰਟੀਆਂ ਇਹਦੀ ਭਾਵਨਾ ਨੂੰ ਸਮਝਦੀਆਂ ਨੇ ਫਿਰ ਉਹ ਆਪਣੀ ਜਿਹੜੀ ਸਿਆਸਤ ਹੈ ਛੱਡ ਦਿੰਦੀਆਂ, ਅਤੇ ਉਹਨਾਂ ਦੀ ਜਿਹੜੀ ਭਾਵਨਾ ਆ ਹਰ ਇੱਕ ਲੀਡਰ ਦੀ, ਹਰ ਇੱਕ ਵਿਅਕਤੀ ਦੀ, ਸਾਰੀ ਸੰਗਤ ਦੀ ਭਾਵਨਾ ਆ ਕਿ ਇਹ ਗੁਰੂ ਨਾਨਕ ਦੇਵ ਜੀ ਦੇ ਆਪਣੇ ਉਹਨਾਂ ਦੇ ਚਰਨਾਂ ਦੀ ਸੇਵਾ ਆ, ਇਹਦੇ ਵਿੱਚ ਸਿਆਸਤ ਨਹੀਂ ਹੋਣੀ ਚਾਹੀਦੀ। ਸਿਆਸਤ ਨਹੀਂ ਹੋਣੀ ਚਾਹੀਦੀ, ਪਰ ਸਟੇਜਾਂ 'ਤੇ ਫਿਰ ਵੱਖੋ ਵੱਖ ਲਗਾ ਰਹੇ ਆ ਜੀ ਸਾਰੀ। ਚਲੋ ਜੇ ਅਕਾਲ ਤਖਤ ਸਾਹਿਬ ਨੇ ਕਹਿ ਦਿੱਤਾ, ਉਹਨਾਂ ਨੇ ਆਗਿਆ ਦੇ ਦਿੱਤੀ ਵੀ ਸਟੇਜਾਂ ਜੇ ਲਾਉਣੀਆਂ ਵੱਖਰੀਆਂ ਲਾ ਲਓ, ਲੇਕਿਨ ਉੱਥੇ ਸਾਰਿਆਂ ਨੂੰ ਧਾਰਮਿਕ ਹੀ ਪ੍ਰੋਗਰਾਮ ਕਰਨਾ ਚਾਹੀਦਾ, ਧਾਰਮਿਕ ਗੱਲਾਂ ਕਰਨੀਆਂ ਚਾਹੀਦੀਆਂ, ਸਿਆਸੀ ਗੱਲ ਨਹੀਂ ਕੋਈ ਕਰਨੀ ਚਾਹੀਦੀ, ਉਹਦਾ ਵੀ ਕੋਈ ਫਰਕ ਨਹੀਂ। ਜੇ ਜਾਇਦਾਰ ਅਕਾਲ ਤਖਤ ਸਾਹਿਬ ਨੇ ਇਹ ਉਪਦੇਸ਼ ਦਿੱਤਾ ਆ ਤਾਂ ਉਹਦੀ ਪਾਲਣਾ ਸਾਰੀਆਂ ਪਾਰਟੀਆਂ ਨੂੰ ਕਰਨੀ ਚਾਹੀਦੀ ਹੈ ਅਤੇ ਕਰਨੀ ਪਊਗੀ ਵੀ। ਦੇਖੋ ਅਰਦਾਸ ਤਾਂ ਪੂਰੀ ਹੋ ਗਈ, ਲਾਂਘਾ ਖੁੱਲ੍ਹ ਗਿਆ, ਮੇਨ ਮਕਸਦ ਸੀਗਾ ਲਾਂਘਾ ਖੁੱਲ੍ਹਣਾ ਬਿਨਾਂ ਵੀਜ਼ੇ ਤੋਂ, ਬਿਨਾਂ ਵੀਜ਼ੇ ਤੋਂ ਲਾਂਘਾ ਖੁੱਲ੍ਹ ਰਿਹਾ। ਜਿਹੜੀ ਆਈ ਡੀ ਦੀ ਗੱਲ ਹੈ, ਆਈਡੈਂਟੀਫਿਕੇਸ਼ਨ, ਉਹਨਾਂ ਨੇ ਦੋਵਾਂ ਸਰਕਾਰਾਂ ਨੇ ਪਾਸਪੋਰਟ ਨੂੰ ਲਿਆ ਵੀ ਪਾਸਪੋਰਟ ਦੀ ਆਈ ਡੀ ਚਾਹੀਦੀ ਹੈ। ਅਸੀਂ ਸਮਝਦੇ ਹਾਂ, ਸਾਰੀ ਸੰਗਤ ਵੱਲੋਂ ਅਪੀਲ ਹੋ ਰਹੀ ਹੈ ਕਿ ਜਿੱਦਾਂ ਜਿੱਦਾਂ ਸਮਾਂ ਬੀਤਦਾ ਗਿਆ ਦੋਵਾਂ ਸਰਕਾਰਾਂ ਨੂੰ ਥੋੜ੍ਹਾ ਜਿਹਾ ਇਹਦਾ ਜਿਹੜਾ ਲਾਂਘੇ ਦਾ ਆਉਣ ਜਾਣ ਦਾ ਸਿਲਸਿਲਾ ਇਹਨੂੰ ਥੋੜ੍ਹਾ ਜਿਹਾ ਸੌਖਾ ਕਰਨਾ ਪਊਗਾ, ਪਾਸਪੋਰਟ ਖਤਮ ਕਰਨਾ ਚਾਹੀਦਾ, ਕਿਉਂਕਿ ਆਈਡੈਂਟੀ ਆ ਆਧਾਰ ਕਾਰਡ ਕੀ, ਹਰ ਬੰਦੇ ਦਾ ਆਧਾਰ ਕਾਰਡ ਜੋ ਕੰਪਲਸਰੀ ਹੈ ਬਣਾ ਹੋਏ, ਤਾਂ ਪਾਸਪੋਰਟ ਕਿਉਂ ਰੱਖਾ ਗਿਆ, ਇਸਕੋ ਪਾਸਪੋਰਟ ਕੋ ਤਾਂ ਹਟਾਉਣਾ ਚਾਹੀਦਾ ਥਾ ਨਾ। ਸਾਨੂੰ ਦੇਖੋ, ਅਸੀਂ ਯਕੀਨ, ਆਪਾਂ ਸਾਰੇ ਆਪਣੇ ਆਸ਼ਾਵਾਦੀ ਇਨਸਾਨ ਆ, ਸਾਨੂੰ ਪੂਰਾ ਯਕੀਨ ਆ ਕਿ ਇਹ ਜਿਹੜਾ ਨਾ ਸ਼ੁਰੂਆਤ ਹੋਈ ਲਾਂਘੇ ਦੀ, ਉਹਨਾਂ ਨੇ ਕੁਛ ਨਾ ਕੁਛ ਇਹਦੇ ਵਿੱਚ ਜਿਹੜੀਆਂ ਸ਼ਰਤਾਂ ਲਾਉਣੀਆਂ ਸੀਗੀਆਂ, ਪਾਸ
ਪਾਸਪੋਰਟ ਦੀ ਲਾਤੀ ਉਹਨਾਂ ਨੇ, ਪਰ ਜਿਵੇਂ ਜਿਵੇਂ ਸਮਾਂ ਬੀਤਦਾ ਗਿਆ ਸੰਗਤਾਂ ਦੀ ਜਿਹੜੀ ਉੱਥੇ ਆਪਣੀ ਸੇਵਾ ਹੋਈ ਜਾਣਗੀਆਂ ਉੱਥੇ ਹਜ਼ਾਰਾਂ ਦੀ ਗਿਣਤੀ ਵਿੱਚ, ਅਤੇ ਸਰਕਾਰਾਂ ਨੂੰ ਫੈਸਲਾ ਲੈਣਾ ਪੈਣਾ ਆ ਕਿ ਪਾਸਪੋਰਟ ਦੀ ਬਜਾਏ ਕੋਈ ਨਾ ਕੋਈ ਆਧਾਰ ਕਾਰਡ ਜਾਂ ਕੋਈ ਹੋਰ ਐਨੀ ਅਦਰ ਆਈਡੀ ਵੀ ਚੱਲ ਸਕੇਗੀ। ਲੇਕਿਨ ਅਸੀਂ ਇਹ ਡਿਮਾਂਡ ਕਰਦੇ ਹਾਂ ਕਿ ਪਾਸਪੋਰਟ ਸਾਰਿਆਂ ਕੋਲ ਨਹੀਂ ਹੈਗੇ, ਸੋ ਉਹਦੇ ਮੁਤਾਬਕ ਪਾਸਪੋਰਟ ਦੀ ਸ਼ਰਤ ਨਹੀਂ ਚਾਹੀਦੀ। ਜਿਹੜੀ ਆਪਣੀ ਨੈਸ਼ਨਲ ਆਈਡੀ ਆ ਜਿਹਨੂੰ ਆਪਾਂ ਆਧਾਰ ਕਾਰਡ ਕਹਿੰਦੇ ਹਾਂ, ਅਗਰ ਨੈਸ਼ਨਲ ਆਈਡੀ ਉਹ ਹੈ ਸਾਰੇ ਹਿੰਦੁਸਤਾਨੀਆਂ ਦੀ, ਫਿਰ ਸਰਕਾਰ ਨੂੰ ਉਸ ਆਈਡੀ ਨੂੰ ਲੈ ਕੇ ਆਪਣੇ ਲਾਂਘੇ ਵਾਸਤੇ ਲੋਕਾਂ ਨੂੰ ਜਾਣ ਦੇਣਾ ਚਾਹੀਦਾ ਹੈ। ਅਸੀਂ ਸਾਰੇ ਪਹਿਲੇ ਜਥੇ ਵਿੱਚ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਨਾਲ, ਗੁਰੂ ਗ੍ਰੰਥ ਸਾਹਿਬ ਜੀ ਦੇ ਆਸਰੇ ਨਾਲ, ਪਹਿਲੇ ਜਥੇ ਵਿੱਚ 9 ਤਰੀਕ ਨੂੰ ਅਸੀਂ ਸਾਰੇ ਉੱਥੇ ਦਰਸ਼ਨ ਕਰਨ ਜਾ ਰਹੇ ਹਾਂ। ਠੀਕ, ਬਹੁਤ ਬਹੁਤ ਧੰਨਵਾਦ।